ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਤੁਹਾਡੀ ਆਵਾਜ਼, ਤੁਹਾਡਾ ਆਪਣਾ ਨਿਊਜ਼ ਲਾਈਨ। ਇਸ ਵੀਡੀਓ ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਿੱਧੂ ਮੂਸੇਵਾਲਾ ਅਕਸਰ ਹੀ ਆਪਣੇ ਸਟੇਜਾਂ ਉੱਪਰ ਰਿਪਲਾਈ ਕਰਕੇ ਜਾਣਿਆ ਜਾਂਦਾ ਹੈ। ਕੁਝ ਦਿਨ ਪਹਿਲਾਂ ਇੱਕ ਇੰਟਰਵਿਊ ਦੌਰਾਨ ਪ੍ਰੀਤ ਹਰਪਾਲ ਨੇ ਸਿੱਧੂ ਮੂਸੇਵਾਲੇ ਨੂੰ ਕਿਹਾ ਸੀ ਕਿ ਉਹ ਲੈਜੈਂਡ ਦੀ ਗਲਤ ਉਦਾਹਰਣ ਦੇ ਰਿਹਾ ਹੈ, ਬਲਕਿ ਲੈਜੈਂਡ ਦਾ ਭਗਤ ਸਿੰਘ ਵਰਗੇ ਹਨ, ਇਹਦੇ ਵਰਗੇ ਨਹੀਂ। ਮੈਂ ਆਰਟਿਸਟ ਸੀਗਾ, ਕਹਿੰਦਾ ਜੀ ਹਰੇਕ 20 ਸਾਲ ਦਾ ਜਵਾਕ ਇੱਥੇ ਲੈਜੈਂਡ ਹੈ ਜੀ, ਤੁਸੀਂ ਮੈਨੂੰ ਲੈਜੈਂਡ ਕਹਿੰਦੇ ਹੋ, ਠੀਕ ਹੈ, ਕਿੱਦਾਂ ਲੈਜੈਂਡ ਹੈ 20 ਸਾਲ ਦਾ ਜਵਾਕ? ਲੈਜੈਂਡ ਉਹ ਹੁੰਦਾ ਜਿਹਨੇ ਜ਼ਿੰਦਗੀ ਦੇ ਵਿੱਚ ਕੋਈ ਪ੍ਰਾਪਤੀ ਕੀਤੀ ਹੈ। ਲੈਜੈਂਡ ਭਗਤ ਸਿੰਘ ਵਰਗੇ ਸੀਗੇ, ਭਾਵੇਂ 23 ਸਾਲ ਦੇ ਉਮਰ ਸੀਗੀ, ਉਹ ਸੀ ਲੈਜੈਂਡ। ਜਿਹੜਾ ਦਾਰੂ ਪੀ ਰਿਹਾ, ਦਾਰੂ ਪੀ ਕੇ ਘਰਦੇ ਨੂੰ ਗਾਲਾਂ ਕੱਢਦਾ, ਉਹਨੂੰ ਤੁਸੀਂ ਕਿਵੇਂ ਲੈਜੈਂਡ ਕਹਿ ਸਕਦੇ? ਜਿਸ ਤੋਂ ਬਾਅਦ ਮੂਸੇਵਾਲੇ ਨੇ ਆਪਣੇ ਇੱਕ ਸ਼ੋਅ ਦੌਰਾਨ ਪ੍ਰੀਤ ਹਰਪਾਲ ਨੂੰ ਜਵਾਬ ਦਿੱਤਾ ਸੀ ਕਿ ਇਹਨੂੰ ਤਾਂ ਲੈਜੈਂਡ ਵੀ ਨਹੀਂ ਬੋਲਣਾ ਆਉਂਦਾ। ਇੱਕ ਮਿੰਟ, ਲੈਜੈਂਡ ਸੁਣਾਈਏ ਕਿ ਲੈਜੈਂਡ ਸੁਣਾਈਏ? ਹੁਣ ਫਿਰ ਉਸਦੇ ਸਾਥੀ ਸਨੀ ਮਾਲਟਨ ਵੱਲੋਂ ਪ੍ਰੀਤ ਹਰਪਾਲ ਨੂੰ ਆਪਣੀ ਸਟੋਰੀ ਵਿੱਚ ਰਿਪਲਾਈ ਕੀਤਾ ਗਿਆ ਹੈ। ਇਸਦਾ ਜਵਾਬ ਦਿੰਦਿਆਂ ਪ੍ਰੀਤ ਹਰਪਾਲ ਨੇ ਆਪਣੇ ਇੰਸਟਾਗ੍ਰਾਮ ਪੇਜ ਉੱਪਰ ਲਿਖਿਆ, ਪੜ੍ਹਿਆ ਪ੍ਰਾਇਮਰੀ ਸਕੂਲ ਵਿੱਚ ਜੱਟ ਬਾਹਲੇ ਪੜ੍ਹੇ ਦਾ ਜਲੂਸ ਕੱਢ ਰੱਖਿਆ, ਜਦੋਂ ਮਾਮ ਤੇਰੀ ਤੇਰੇ ਸੀ ਡਾਇਪਰ ਲਾਉਂਦੀ, ਝੰਡਾ ਉਦੋਂ ਦਾ ਹੀ ਜੱਟ ਨੇ ਗੱਡ ਰੱਖਿਆ, ਵੱਡਾ ਅੰਗਰੇਜ਼ ਪ੍ਰਾਊਡ ਟੂ ਬੀ ਦੇਸੀ, ਬਾਕੀ ਸਟੇਜ ਦਾ ਜਵਾਬ ਸਟੇਜ ਤੇ ਹੀ ਮਿਲੂ, ਉਦੋਂ ਤੱਕ ਇੰਜੋਏ ਦਿਸ ਅੰਗਰੇਜ਼ ਦੀ ਔਲਾਦ। ਇਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਪ੍ਰੀਤ ਹਰਪਾਲ ਦਾ ਇਹ ਇਸ਼ਾਰਾ ਸ਼ਰੇਆਮ ਸਿੱਧੂ ਮੂਸੇਵਾਲੇ ਵੱਲ ਹੈ। ਇਸ ਦੇ ਸੰਬੰਧੀ ਤੁਹਾਡਾ ਕੀ ਕਹਿਣਾ ਹੈ ਤੇ ਤੁਸੀਂ ਪ੍ਰੀਤ ਹਰਪਾਲ ਦੇ ਮੂਸੇਵਾਲੇ ਵਿੱਚੋਂ ਕਿਸ ਦੇ ਫੈਨ ਹੋ? ਕਮੈਂਟ ਕਰ ਜ਼ਰੂਰ ਦੱਸਣਾ। ਇਸ ਦੇ ਨਾਲ ਇਸ ਤਰ੍ਹਾਂ ਦੀਆਂ ਹਰ ਨਵੀਆਂ ਅਪਡੇਟਸ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ, ਘੰਟੀ ਵਾਲੇ ਬਟਨ ਨੂੰ ਦਬਾਉਣਾ ਨਾ ਭੁੱਲਣਾ। ਤੁਹਾਡਾ ਦਿਨ ਸ਼ੁਭ ਰਹੇ, ਧੰਨਵਾਦ।